Jal ko le la.
चुना ला आगे आँच ना ला खिंथा जल कोयला भई जो दिस लगिया मैं जाने आ दुख मुझको कबीर पर्द
देसी के घागरे बाबा कबीर जी दे जो विचार सामने आते कई बार हैरान भी होना कि उस समय कोई कॉलेज नहीं सन, स्कूल नहीं सन, यूनिवर्सिटीज नहीं सन, आम लोगों लिए नहीं सन, पर हाँ जिन्हें नीवी जात आखते सन उन्होंने तो ब्राह्मण भी पढ़ नहीं सी दे कौन पढ़ाता सी कबीर जी दे इन्ने डीप विचार इस किस्म की शब्दावली इस किस्म दिया एग्जाम्पल्स उदाहरण सचमुच ही आम साधारण लोग इन्ना कथा समझते सन बाबा कबीर जी दे फरीद जी दे श्लोक सुनो भाई बड़ा स्वाद है पर सुन के बड़ा सोचो जिन्ना लोकां नू सुन के ही स्वाद आउंदा सी ते जिन्ना लोकां नू समझ मिल जाए सुनन तो बाद अगली गल ओ स्वाद ओ रस अपना इसलिए कहनी पड़ी कि आज वाला बाबा कबीर जी का टॉपिक बड़ा समझने वाला है जे असी सीधे सीधे सिर्फ सुनन तक ही सीमित रहे तो कई गल्लां अपोल साडे ज़हन विचों निकल जाणगियां शब्दावली उनके पिछे खलोता आराज रमज कबीर परदेसी के घागरे जो दिस लगिया लफ्ज पहला परदेसी वरते हैं क्यों एक एक लफ्ज भी ਆਪਾਂ ਚੰਗੀ ਤਰ੍ਹਾਂ ਕਰਾਂਗੇ ਤਦ ਸਮਝਾਏ ਇਹ ਨਿਰਾ ਨਹੀਂ ਕਹਿ ਦਿੱਤਾ ਕਿ ਚੌਦਸ ਲੱਗੀ ਯਾਰ ਲਫ਼ਜ਼ ਪਰਦੇਸੀ ਵਰਤੇ ਹੈ ਰੁਕਣਾ ਚਾਹੁੰਦਾ ਪਰਦੇਸੀ ਦਾ ਅੱਖਰੀ ਅਰਥ ਹੁੰਦਾ ਜਿਹੜਾ ਕਿਸੇ ਪਰਾਏ ਦੇਸ਼ ਵਿੱਚ ਆ ਜਾਏ ਜਿਹੜਾ ਦੇਸ਼ ਉਹਦਾ ਆਪਣਾ ਨਾ ਹੋ ਸਾਡੇ ਸਾਰਿਆਂ ਨਾਲ ਹੰਡਾਈ ਹੋਈ ਇੱਕ ਕਹਾਣੀ ਪਰਦੇਸੀ ਦਾ ਆਖਰੀ ਅਰਥ ਹੈ ਪਰਾਇਆ ਦੇਸ਼ ਤੇ ਪਰਾਇਆ ਦੇਸ਼ ਉਸਨੂੰ ਕਹਿੰਦੇ ਨੇ ਜਿੱਥੇ ਮੇਰੇ ਦੇਸ਼ ਦਾ ਕਾਨੂੰਨ ਲਾਗੂ ਨਾ ਹੋਵੇ ਵੱਖਰਾ ਸੰਵਿਧਾਨ ਹੋਵੇ ਸੁਭਾਅ ਨਾ ਮਿਲਦਾ ਹੋਵੇ ਕਲਚਰ ਨਾ ਮਿਲਦਾ ਹੋਵੇ ਰਹਿਣ ਸਹਿਣ ਵੱਖਰਾ ਹੋਵੇ ਕਿਉਂਕਿ ਉਹ ਪਰਾਇਆ ਦੇਸ਼ ਹੈ ਮੇਰਾ ਦੇਸ਼ ਤੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਇੱਕ ਲਫ਼ਜ਼ ਮੈਂ ਦੁਹਰਾ ਦਿਆ ਗੁਰਬਾਣੀ ਦੀ ਇੱਕ ਲਾਈਨ ਹੈ ਮੈਂ ਇੱਥੇ ਖਾਸ ਕੰਮ ਆਇਆ ਕੋਈ ਵਪਾਰ ਕਰਨ ਆਇਆ ਕੋਈ ਖਰੀਦਣ ਆਇਆ ਤੇ ਆਇਆ ਪਰਦੇਸ ਵਿੱਚ ਲਓ ਇੱਥੇ ਰੁਕਣਾ ਦੋ ਚੀਜ਼ਾਂ ਸਾਡੇ ਸਾਹਮਣੇ ਨੇ ਰੱਬ ਤੇ ਜੱਗ
दूजे लफ्जा में निरंकार ते संसार वक्रे वक्रे दोनों देश ही वक्रे वक्रे ने। करतार दा देश हो रहा है, संसार दा देश हो रहा है, दोनों दा संविधान वक्रा वक्रा है। करतार दे देश विच मौत नहीं जा सकती। मैं थोड़ा जा सीधे लफ्जों में साझे करना चाहता हूं। देश की इमीग्रेशन अपने क्यों अपने देश में बढ़न देता नहीं बढ़न देता। रब के संविधान में एक गल शामिल है कि उनके देश में मौत नहीं जा सकती। जेड़ा उनके देश पहुंच जाए वह बेफिक्र हो जाता है। गुरु ने बाणी में बाबा कबीर जी ने आख दिता हर के सेव जो हर पाए तिनकी कथा निरारी रे, वो आवे ना जाए ना कब हूं मरते पार ब्रह्म संगारी रे। ब्रह्म ज्ञानी सद जीव है नहीं मरता। रब दे देश दा संविधान है उत्थे मौत नहीं जा सकती। रब दे देश का संविधान है उत्थे झूठ प्रवेश नहीं कर सकता। संसार उस दे उल्ट है। निरंकार ते संसार विच फर्क है। संसार उस दे उल्ट है। इत्थे जो रहिंदा है हर एक ने मरना है। इत्थे जेड़ा भी आउंदा है जड़ा भी जन्म लेंदा वह मरना है। जो जन्मे इस सर पर मरना। इसलिए संसार का ना ही रख दिता मृत मंडल जग सजया। संसार की जग की इनका ना है मृत मंडल मौत का घर। गुरबाणी कहते ने मृत मंडल जग सजया जियो बालू घर बार। बिनसत बार ना लग गई जो कागद बुंदार। कहन लगे संसार दी साजना इस देश दा संविधान इत्थे खड़ा है कि इंदा ना ही मृत मंडल है मौत दा घर है। इत्थे हर किसी ने मरना ही मरना है। उत्थे हर किसी ने जीवना ही जीवना। ओ देश मेरे रब दा है मेरे निरंकार दा है। ए देश संसार दा है। इंदा नाम संसार है उंदा नाम निरंकार है। हुण मैं थोड़ा जिहा अगे वधना चाहना जिहड़ी सूक्ष्म गल समझण वाली है। इत्थों दे कानून वक्खरे ने उत्थों दे वक्खरे ने पर होया कि जीव जड़ा है ओ आराम दी अंश है। गुरबाणी भी आखरी कह कबीर हम राम की अंश। जीव जड़ा है ओ राम दी अंश है। ओ संसार ने पैदा नहीं किया। शरीर जड़ा है संसार ने पैदा किया। सूक्ष्म गल जरूर समझी। शरीर जिहड़ा इहनू मिल मात पिता पिंड कमाया। संसार दे जी दो पति स्त्री माता पिता दे रूप विच मिले आपस विच तां उत्थों इह शरीर बणिया। शरीर जिहड़ा इह संसार दी किरत है संसार दा हिस्सा। लेकिन जीव संसार ने नहीं बनाया। जीव संसार ने नहीं बनाया। हुण उस संसार दे किरत जेड़ा शरीर सी उन दे विच जीव किवें आ गया। लो जिवें किसी दूजे देश विच जाईदा परदेस इहनू कहिंदे। मैं
ਸਾਡਾ ਚੰਗੀ ਤਰ੍ਹਾਂ ਆਪਸ ਵਿੱਚ ਗੁਰਬਾਣੀ ਨੂੰ ਸਮਝਿਆ ਸਵਾਦ ਆਉਂਦਾ ਪ੍ਰਦੇਸ਼ ਲਫਜ਼ ਨੂੰ ਵਰਤਿਆ ਜੀਉ ਰਾਮ ਦੀ ਅੰਸ਼ ਹੈ ਉਹਦਾ ਕਾਨੂੰਨ ਉਭਰਦਾ ਨਹੀਂ ਉੱਥੇ ਮੌਤ ਜਾ ਨਹੀਂ ਸਕਦੀ ਉੱਥੇ ਝੂਠ ਜਾ ਨਹੀਂ ਸਕਦਾ ਇੱਥੇ ਕੋਈ ਜਿਉਂਦਾ ਰਹਿ ਨਹੀਂ ਸਕਦਾ ਹੁਣ ਇੱਥੇ ਕੀ ਹੋਇਆ ਕਿ ਸਰੀਰ ਜਿਹੜਾ ਸੀ ਉਹ ਰਾਮ ਦੀ ਅੰਸ਼ ਨਹੀਂ ਉਹ ਤਾਂ ਮਨੁੱਖ ਨੇ ਬਣਾਇਆ ਮਾਤਾ ਪਿਤਾ ਨੇ ਮਿਲ ਕੇ ਬਣਾਇਆ ਨਿਰੰਕਾਰ ਨੇ ਕੀ ਕੀਤਾ ਰਾਮ ਕੀ ਅੰਸ਼ ਜਿਹੜਾ ਉਹਦੀ ਅੰਸ਼ ਜੀਉ ਸੀ ਉਹਨੂੰ ਆਖਿਆ ਚੱਲ ਮੈਂ ਤੈਨੂੰ ਉੱਥੇ ਭੇਜਣਾ ਉੱਥੇ ਭੇਜਣਾ ਉੱਥੇ ਔਕੜਾਂ ਹੋਣਗੀ ਮਾਤਾ ਪਿਤਾ ਜਦੋਂ ਬਾਹਰਲੇ ਦੇਸ਼ਾਂ 'ਚ ਭੇਜਦਾ ਉੱਥੇ ਉਹਨਾਂ ਨੂੰ ਪਤਾ ਹੁੰਦਾ ਔਕੜਾਂ ਹੋਣਗੀ ਅਤੇ ਉਹ ਹੀ ਨੇ ਦੇਖੋ ਅਜੀਬ ਗੱਲ ਹੈ ਹਰ ਇੱਕ ਚੀਜ਼ ਨੂੰ ਅਸੀਂ ਕਿਵੇਂ ਆਪਸ ਵਿੱਚ ਸੰਬੰਧ ਕਰਕੇ ਮਿਲਦੇ ਹਾਂ ਸਤਿਗੁਰੂ ਨੇ ਬਾਣੀ ਵਿੱਚ ਵੀ ਕਿਹਾ ਹਰ ਗੱਲ ਦਾ ਜਵਾਬ ਬਾਣੀ ਵਿੱਚ ਮਿਲਦਾ ਹੈ ਗੁਰੂ ਕਹਿੰਦੇ ਮੈਂ ਦੇਖਦਾ ਕੀ ਹਾਂ ਕਿ ਨਿਰੰਕਾਰ ਨੇ ਸਾਹਿਕ ਹੈ ਫੁਰਮਾਇਲ ਹੈ ਜੀ ਗੁਰਬਾਣੀ ਰਾਗਮਾਲ ਵਿੱਚ ਅੰਜਲੀ ਦੇ ਸ਼ਬਦ ਹੈ ਸ਼ਾਹ ਨੇ ਮਾਲਕ ਨੇ ਹੁਕਮ ਕੀਤਾ ਫੁਰਮਾਇਆ ਤਾਂ ਹੋਇਆ ਕਿ ਇੱਥੇ ਜੀਉ ਆ ਗਿਆ ਉਹਦੇ ਲਈ ਇੱਕ ਘਰ ਇਲਾਜ ਕਰ ਦਿੱਤਾ ਸਰੀਰ ਦਾ ਕੋਈ ਵੀ ਆਉਂਦਾ ਮਾਤਾ ਪਿਤਾ ਤਾਂ ਚਾਹੁੰਦਾ ਨਾ ਕਿ ਜਿੱਥੇ ਜਾਵਾਂ ਭਾਵੇਂ ਉੱਥੋਂ ਦੇ ਹੀ ਘਰ ਮਿਲਦੇ ਨੇ ਇੱਥੇ ਆ ਕੇ ਆਪਣੀ ਜੇ ਆਪਣੇ ਆਪਾਂ ਦੇਸ਼ ਵਿੱਚੋਂ ਆਈਏ ਇਸ ਦੇਸ਼ ਅੰਦਰ ਆਪਣੀ ਮਰਜ਼ੀ ਦੇ ਘਰ ਥੋੜ੍ਹਾ ਘਰ ਤਾਂ ਸਾਨੂੰ ਇੱਥੋਂ ਦੇ ਹੀ ਮਿਲ ਜਾਂਦੇ ਸਾਨੂੰ ਇਲਾਜ ਹੋਣੇ ਰੱਬ ਨੇ ਜੀਉ ਨੂੰ ਇੱਥੇ ਭੇਜਿਆ ਤੇ ਇੱਥੇ ਇੱਕ ਘਰ ਇਲਾਜ ਕਰਾ ਦਿੱਤਾ ਉਸ ਸਰੀਰ ਗੁਰਬਾਣੀ ਨੇ ਆਖਿਆ ਆਵਾਜ਼ ਦਿੱਤੀ ਕਹਿੰਦੇ ਗੁਰਬਾਣੀ ਦੀ ਪੂਰੀ ਲਾਈਨ ਹੈ ਕਹਿੰਦੇ ਨੇ ਪੰਜ ਤਾਤ ਕਾ ਪੁਤਲਾ ਕੀਆ ਪੰਜ ਤਾਤਾਂ ਦਾ ਬਣਾਇਆ ਹੋਇਆ ਇਹ ਪੁਤਲਾ ਸਰੀਰ ਘਰ ਸਾਹਿਕ ਹੈ ਫੁਰਮਾਇੜ ਹੈ ਜੀ ਦੇਹੀ ਮੈਂ ਦੇਹੀ ਵਿੱਚ ਜੀਉ ਆਏ ਪਿਆ ਗੁਰਬਾਣੀ ਤੋਂ ਸ਼ਾਹ ਦੇ ਫੁਰਮਾਇਆ ਦੂਸਰੇ ਇੱਕ ਸ਼ਬਦ ਵਿੱਚ ਵੀ ਆਉਂਦਾ ਸ਼ਾਹ ਪਠਾਇਆ ਸ਼ਾਹੇ ਪਾਸ ਸ਼ਾਹ ਨੇ ਫੁਰਮਾਇਆ ਮਾਲਕ ਨੇ ਬਾਦਸ਼ਾਹ ਨੇ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਨੇ ਜੀਵ ਨੂੰ ਆਖਿਆ ਆਪਣੀ ਅੰਸ਼ ਬੰਸ਼ ਨੂੰ ਆਖਿਆ ਚੱਲ ਉਸ ਪਰਦੇਸ ਵਿੱਚ ਉੱਥੇ ਤੇਰੇ ਲਈ ਘਰ ਇਲਾਜ ਕਰਾ ਦਿੱਤਾ ਤੂੰ ਉਸ ਘਰ ਵਿੱਚ ਜਾ ਕੇ ਵਸਣਾ ਉੱਥੇ ਔਕੜਾਂ ਹੈ ਪਰ ਉਹਨਾਂ ਔਕੜਾਂ ਵਿੱਚ ਫਿਕਰ ਨਾ ਕਰ ਤੂੰ ਮੇਰੀ ਅੰਸ਼ ਬੰਸ਼ ਹੈ ਉੱਥੋਂ ਦੀਆਂ ਔਕੜਾਂ ਵਿੱਚ ਕਿਵੇਂ ਤੂੰ ਬਚ ਕੇ ਰਹਿਣਾ ਕਿਵੇਂ ਨਿਬੜਨਾ ਇਹ ਸਾਰੀ ਗੱਲ ਮੈਂ ਤੈਨੂੰ ਸਮਝਾ ਦੇਣਾ ਹੁਣ ਇਹ ਆਪਣੀ ਰੋਜ਼ਾਨਾ ਜੀਵਨ ਦੀ ਗੱਲ ਹੈ ਜਿਹੜੀ ਬਾਬਾ ਕਬੀਰ ਜੀ ਨੇ ਇੱਥੇ ਕਰ ਦਿੱਤੀ ਅਸੀਂ ਐਗਜ਼ਾਮਪਲ ਵਜੋਂ ਇੱਥੋਂ ਦੇ ਸੰਸਾਰ ਦੇ ਇਸ ਪਰਦੇਸ ਨੂੰ ਸਮਝੀਏ ਕਹਿੰਦੇ ਨੇ ਦੇਹੀ ਵਿੱਚ ਜੀਉ ਆਏ ਪਿਆ ਇਉਂ ਇਸ ਦੇਹੀ ਰੂਪੀ ਘਰ ਵਿੱਚ ਜਿਹੜੀ ਰਾਮ ਦੇ ਅੰਸ਼ ਅਕਾਲ ਪੁਰਖ ਦੇ ਅੰਸ਼ ਸੀ ਜੀਉ ਉਹਨੂੰ ਭੇਜ ਦਿੱਤਾ ਹੁਣ ਅਕਾਲ ਪੁਰਖ ਦੀ ਜਿਹੜੀ ਅੰਸ਼ ਹੈ ਉਹ ਮਰਦੀ ਨਹੀਂ ਗੱਲ ਫਿਰ ਉੱਥੇ ਆ ਜਾਂਦੀ ਰੱਬ ਮਰਦਾ ਨਹੀਂ ਉਹ ਅਕਾਲ ਹੈ ਉਸ ਦੇ ਨਿਯਮ ਵਿੱਚ ਵੀ ਮੌਤ ਨਹੀਂ ਉਹ ਮਰਦੀ ਨਹੀਂ ਤੇ ਸਰੀਰ ਬਣਿਆ ਇੱਥੇ ਮਰਦਾ ਇਸੇ ਲਈ ਗੁਰਬਾਣੀ ਨੇ ਬਾਰ ਬਾਰ ਇੱਕ ਗੱਲ ਸਮਝਾ ਦਿੱਤੀ ਵੀ ਮਰਦਾ ਤਾਂ ਸਰੀਰ ਹੈ ਇੱਕ ਸ਼ਬਦ ਆਇਆ ਸੀ ਬਹੁਤ ਦੇਰ ਵੀ ਕੱਟ ਫੁੱਟਦਾ ਘੜਾ ਭੱਜਦਾ ਗਗਨ ਨਹੀਂ ਵਿਨਸਦਾ ਕੱਟ ਬਿਨਸ ਹੈ ਗਗਨ ਨਾ ਚਾਹੇ ਦੇ ਘੜਾ ਟੁੱਟਦਾ
ਗਗਨ ਆਕਾਸ਼ ਜਿਹੜਾ ਅਦਿੱਖ ਹੈ ਦਿਸਦਾ ਨਹੀਂ ਉਹ ਨਹੀਂ ਜਾਂਦਾ। ਹੁਣ ਜਦੋਂ ਵੀ ਮਰਦਾ ਸਰੀਰ ਮਰਦਾ ਅੰਦਰੋਂ ਜੋਤ ਨਹੀਂ ਮਰਦੀ। ਕਿਸੇ ਵੀ ਗੁਰੂ ਨੇ ਕਹਿ ਦਿੱਤਾ ਮਾਟੀ ਮਾਟੀ ਹੋਈ ਏ ਰੋਵਨ ਹਾਰੇ ਕੀ ਕਵਨ ਪਵਨੇ ਮੈਂ ਪਵਨ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏ ਰੋਵਨ ਹਾਰੇ ਕੀ ਕਵਨ ਕਵਨ ਮੁਹਾਰੇ ਕਵਨ ਮੁਗਾ ਬ੍ਰਹਮ ਗਿਆਨੀ ਮਿਲ ਕਰੋ ਵਿਚਾਰੇ ਤੂੰ ਚਲ ਤੁਮਾਇਆ ਇਹ ਅਸਿਆ ਕਿਆ ਕੌਤਕ ਹੋ ਗਿਆ ਕਿ ਮੈਂ ਸਮਝ ਲਿਆ ਕੋਈ ਮਰ ਗਿਆ ਇਸ ਮਰਿਆ ਤਾਂ ਸਰੀਰ ਹੈ ਤੇ ਸਰੀਰ ਤਾਂ ਮਰਨਾ ਹੀ ਸੀ ਕਿਉਂਕਿ ਪੈਦਾ ਇੱਥੇ ਹੋਇਆ ਇਸ ਦੇਸ਼ ਦੇ ਕਾਨੂੰਨ ਵਿੱਚ ਹੋਇਆ ਇਸ ਦੇਸ਼ ਦੇ ਸੰਵਿਧਾਨ ਵਿੱਚ ਪੈਦਾ ਹੋਇਆ ਇੱਥੇ ਪੈਦਾ ਹੋਇਆ ਇਸ ਲਈ ਇੱਥੇ ਹਰ ਇੱਕ ਦੁੱਖ ਤਕਲੀਫ ਸਰੀਰ ਤੇ ਆਉਣੀ ਸੀ ਪਰ ਕਹਿੰਦੇ ਨੇ ਜੀਉ ਜਿਹੜਾ ਆਹ ਜਿਹੜਾ ਲਫ਼ਜ਼ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਕਿ ਜੋ ਨਾਲ ਦੁੱਖ ਮੈਂ ਦੁੱਖ ਨਹੀਂ ਮੰਨੇ ਉਹ ਸਰੀਰ ਤੋਂ ਉੱਚਾ ਉੱਠ ਕੇ ਜੋ ਨਾਲ ਦੁੱਖ ਮੈਂ ਦੁੱਖ ਨਹੀਂ ਮੰਨੇ ਸੁਖ ਸਨੇਹ ਅਰ ਭੈ ਨਹੀਂ ਜਾਂ ਕੇ ਕੰਚਨ ਮਾਟੀ ਮੰਨੇ ਉਹ ਸਾਰੀ ਸਰੀਰ ਦੀ ਸਤਾ ਤੋਂ ਉੱਚੀ ਉੱਠੀ ਪਾ ਉੱਠੀ ਭਾਵਨਾ ਹੈ। ਹੁਣ ਬਾਬਾ ਕਬੀਰ ਜੀ ਦੇ ਉਸ ਸ਼ਬਦ ਨੂੰ ਇਸ ਸਲੋਕ ਨੂੰ ਦੁਬਾਰਾ ਪੜ੍ਹ ਘਰ ਵਿੱਚ ਇਸ ਦੇਸ਼ ਸੰਸਾਰ ਜਿੱਥੇ ਮੌਤ ਹੈ ਜਿੱਥੇ ਚਾਰ ਚੁਫੇਰੇ ਅੱਗ ਹੈ ਕਿਉਂਕਿ ਇੱਥੋਂ ਦੇ ਤੇ ਆਉਣ ਦੀ ਨਿਸ਼ਾਨੀ ਇਹ ਦੱਸੀ ਗਈ ਜੈਸੀ ਅਗਨ ਉਧਰੋਂ ਮੈਂ ਤੈਸੀ ਬਾਹਰ ਮਾਇਆ ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ ਜਾਤ ਜ਼ਬਾਨਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ ਲਿਵ ਛੁਪਤੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ ਆ ਗਿਆ ਇੱਥੇ। ਹੁਣ ਜੀਉ ਸੀ ਰਾਮ ਦੇ ਅੰਸ਼ ਆ ਗਿਆ ਸੰਸਾਰ ਵਿੱਚ ਇੱਥੇ ਹੁੰਦੇ ਲਈ ਸਰੀਰ ਜਿਹੜਾ ਇੱਥੇ ਬਣਿਆ ਸੀ ਕਿਉਂਕਿ ਘਰ ਤਾਂ ਇੱਥੇ ਹੀ ਬਣਨਾ ਅਸੀਂ ਆਉਣਾ ਤੇ ਘਰ ਤਾਂ ਇੱਥੇ ਤਾਂ ਬਣਨਾ ਇੱਥੋਂ ਦੇ ਘਰ ਵਿੱਚ ਹੀ ਰਹਿਣਾ ਉੱਥੇ ਆ ਗਿਆ। ਅਗਲੀ ਲਾਈਨ ਵਿੱਚ ਕਹਿਣ ਲੱਗੇ ਕਿਉਂਕਿ ਰਾਮ ਦੀ ਅੰਸ਼ ਸੀ ਇਸ ਲਈ ਸਾਰਾ ਘਰ ਜਿਹੜਾ ਸਰੀਰ ਦੇ ਕਰਮ ਇੰਦਰੇ ਸਰੀਰ ਦੇ ਗਿਆਨ ਇੰਦਰੇ ਜਿੰਨਾ ਸਰੀਰ ਸੀ ਸਾਰਾ ਕੁਕਰਮਾਂ ਵਿਕਾਰਾਂ ਪਾਪਾਂ ਦੀ ਚਾਰ ਚੁਫੇਰੇ ਅੱਗ ਬਲ ਰਹੀ ਸੀ। ਸੰਸਾਰ ਕੀ ਦੁਨੀਆਂ ਗੁੱਝੀ ਪਾਏ ਚਾਰ ਚੁਫੇਰੇ ਅੱਗ ਬਲ ਰਹੀ ਸੀ ਪਰ ਅਗਲੇ ਪਾਸੇ ਇੱਕ ਲਫ਼ਜ਼ ਕਹਿੰਦੇ ਕਹਿਣ ਲੱਗੇ ਸਾਈਂ ਮੇਰਾ ਚੰਗਾ ਕੀਤਾ ਮੇਰੇ ਮਾਲਕ ਨੇ ਜਿਹਨੇ ਮੈਨੂੰ ਭੇਜਿਆ ਸੀ ਉਹਨੇ ਮੇਰੇ ਤੇ ਇੱਕ ਅਹਿਸਾਨ ਕੀਤਾ ਉਹ ਕੀ ਮੈਨੂੰ ਉਸ ਅੱਗ ਤੋਂ ਬਚਾ ਲਿਆ ਸਾਰਾ ਘਰ ਬਲ ਗਿਆ ਸਰੀਰ ਸਾਰਾ ਪਾਪਾਂ ਦੀ ਅੱਗ ਵਿੱਚ ਫਿਰਦਾ ਰਿਹਾ ਪਰ ਮੇਰੇ ਜੀਵ 'ਤੇ ਕੋਈ ਅਸਰ ਨਹੀਂ ਹੋਇਆ। ਇਸ ਸੰਸਾਰ ਵਿੱਚ ਰਹਿੰਦੇ ਹੋਇਆ ਇਸ ਦੁਨੀਆਂ ਵਿੱਚ ਰਹਿੰਦੇ ਹੋਇਆ ਮੇਰੇ ਜੀਵ ਦਾ ਕੁਝ ਨਹੀਂ ਵਿਗੜਿਆ। ਲਓ ਹੁਣ ਬਾਬਾ ਕਬੀਰ ਜੀ ਦੇ ਉਸ ਸ਼ਬਦ ਦੁਬਾਰਾ ਪੜ੍ਹੋ ਜੀਵ ਆ ਗਿਆ ਆਰਾਮ ਦੀ ਅੰਸ਼ ਉੱਥੇ ਆ ਗਿਆ ਚੌਦਿਸ ਲੱਗ ਗਈ ਆਗ ਪਰ ਕਹਿੰਦੇ ਕਿ ਸਾਈਂ ਮੇਰੇ ਚੰਗਾ ਕੀਤਾ ਮੈਂ ਬਚਾ ਬਚ ਗਿਆ। ਕਿਸ ਤਰ੍ਹਾਂ ਕਿਸ ਤਰ੍ਹਾਂ ਬਚਿਆ ਖਿੰਥਾ ਜਲ ਕੋਇਲਾ ਵੇ ਸਰੀਰ ਪਹਿਨਣ ਵਾਲਾ ਮਨ ਨੂੰ ਕੱਪੜਾ ਹੈ ਖਿੰਥਾ ਹੈ ਇਹ ਤਾਂ ਸਾਰਾ ਸੜ ਗਿਆ ਪਰ ਤਾਗੇ ਆਂਚ ਨਾ ਲਾਗ ਜਿਸ ਤਾਗੇ ਦੇ ਰਾਹੀਂ ਇਹਦੇ ਵਿੱਚ ਆਇਆ ਸਾਂ ਸਰੀਰ ਵਿੱਚ ਤਾਗੇ ਆਉਣਗੇ ਤਾਂ ਹੀ ਸਰੀਰ ਬਣਤਰ ਬਣੀ ਜਾਏਗੀ। ਜਿਸ ਧਾਗੇ ਦੇ ਰਾਹੀਂ ਆਇਆ ਸਾਂ ਉਹ ਜੀਵ ਮੇਰਾ ਜੀਵ ਆਤਮਾ ਜਿਹੜੀ ਹੈ ਉਹਦੇ 'ਤੇ ਮੇਰੇ ਇਸ ਪਾਪਾਂ ਦਾ ਗੁਨਾਹਾਂ ਦਾ ਇੱਥੋਂ ਦੇ ਅੱਗ ਦਾ ਕੰਮ ਕੁਦਰਤੋਂ ਮੋਹਨ ਕਰਨ ਦਾ ਕੋਈ ਅਸਰ ਨਹੀਂ ਹੋਇਆ ਆਂਚ ਵੀ ਨਹੀਂ ਲੱਗੀ। ਆਪਾਂ ਕਹਿੰਦੇ ਨਾ ਇੰਨੇ ਦੁੱਖਾਂ ਵਿੱਚੋਂ ਲੰਘਿਆ ਪਰ ਆਂਚ ਨਹੀਂ ਲੱਗੀ ਕਹਿ ਜਿਹੜੀ ਚੀਜ਼ ਇੱਥੇ ਬਣੀ ਸੀ ਜਿਹੜਾ ਘਰ
ਘਰ ਇੱਥੇ ਬਣਿਆ ਸੀ, ਜਿਹੜਾ ਕੱਪੜਾ ਇੱਥੇ ਬਣਿਆ ਸੀ ਉਹ ਸੜ ਗਿਆ, ਉਹਦੇ 'ਤੇ ਅਸਰ ਹੋਇਆ, ਜੀਵ 'ਤੇ ਕੋਈ ਅਸਰ ਨਹੀਂ ਹੋਇਆ। ਜਦੋਂ ਵੀ ਉਹ ਖਿੰਥਾ ਜਲ ਗਈ, ਜਦੋਂ ਉਹ ਘਰ ਜਲ ਗਿਆ ਤੇ ਜੀਵ ਉੱਠਿਆ ਆਪਣੀ ਜੋਤੀ ਮੈਂ ਜੋਤ ਰਲ ਜਾਂਦਾ, ਉਸ ਰਾਮ ਦੀ ਅਰਸ਼ ਵਿੱਚ ਜਾ ਕੇ ਪ੍ਰਵਿਤ ਹੋ ਗਿਆ। ਇਸੇ ਲਈ ਗੁਰਬਾਣੀ ਅੰਦਰ ਬਾਰ ਬਾਰ ਇੱਕ ਗੱਲ ਆਖੀ, ਜੀਵ ਮਰਦਾ ਨਹੀਂ, ਜੀਵ ਬਿਨਸਦਾ ਨਹੀਂ, ਬਿਨਸਦਾ ਤਣ, ਕਿਉਂਕਿ ਤਣ ਇੱਥੇ ਬਣਦਾ ਹੈ, ਇਹ ਪ੍ਰਦੇਸ਼ ਹੈ, ਇੱਥੇ ਜੀਵ ਆਇਆ, ਉਹਨੂੰ ਇਹ ਤਣ ਰੂਪੀ ਘਰ ਮਿਲਿਆ। ਦੋਨੋਂ ਪੱਖ ਤੋੜ ਦਿੱਤੇ ਨੇ, ਕਹਿੰਦੇ ਨੇ ਜੀਵ ਇੱਥੇ ਆਇਆ, ਇਹਨੂੰ ਪ੍ਰਦੇਸ਼ ਵਾਂਗੂ ਇੱਥੇ ਇਹ ਘਰ ਮਿਲਿਆ, ਉਹਦੇ ਵਿੱਚ ਵੱਸ ਰਿਹਾ, ਚਾਰ ਚੁਫੇਰੇ ਅੱਗ ਵੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਹੈ, ਸੰਸਾਰ ਦੇ ਵਿਸ਼ੇ ਵਿਕਾਰ ਵੀ ਨੇ, ਉਹਦੇ ਨਾਲ ਸਰੀਰ ਜਿਹੜਾ ਹੈ, ਤਨ ਦੇ ਜਿਹੜੇ ਕਰਮ ਇੰਦਰੇ ਗਿਆਨ ਇੰਦਰੇ ਇਹ ਤਬਾਹ ਹੋ ਰਹੇ ਨੇ, ਪਰ ਜੀਵ ਦਾ ਕੁਝ ਨਹੀਂ ਵਿਗੜਿਆ। ਜਦੋਂ ਵੀ ਇਹ ਤਨ ਜਲ ਗਿਆ, ਜਦੋਂ ਇਹ ਤਨ ਖਤਮ ਹੋਇਆ, ਜੀਵ ਨੇ ਆਪਣੇ ਰਾਮ ਕੀ ਅੰਸ਼ ਵਿੱਚ ਜਾ ਕੇ ਚਲਾ ਜਾਣਾ, ਉਹ ਪਵਿੱਤਰ ਦਾ ਪਵਿੱਤਰ ਹੈ। ਕਹਿਣ ਲੱਗੇ ਖਿੰਥਾ ਜਲ ਰਹੀ ਹੈ, ਪਰ ਤੂੰ ਇਸ ਖਿੰਥਾ ਤੋਂ ਬਾਹਰ ਨਿਕਲ। ਜਿਵੇਂ ਮੈਨੂੰ ਲੱਗਦਾ ਤੈਨੂੰ ਵੀ ਗੁਰਬਾਣੀ ਨੇ ਕਿਉਂ ਕਹਿ ਦਿੱਤਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਦੇ, ਉਹ ਖਿੰਥਾ ਤੋਂ ਬਾਹਰ ਹੈ। ਸੁਖ ਸੁਨੇਹ ਅਰ ਭੈਣੀ ਜਾਤੇ ਕੰਚਨ ਨੇ ਨਿੰਦਾ ਨੇ ਉਸਤਤ ਜਾਂਤੇ, ਲੋਭ ਮੋਹ ਅਭਿਮਾਨਾ ਹਰ ਸੋਗ ਤੇ ਰਹੇ ਨਿਆਰੋ, ਨਾਹੀ ਮਾਨ ਅਪਮਾਨ ਆਸਾ ਮਨਸਾ ਸਗਲ ਤੇ ਅੱਗੇ। ਇੱਥੇ ਲਵਦ ਅਗਲੇ ਪਾਸੇ ਮਨਸਾ ਹੈ, ਮਨਸਾ ਤੇ ਬਾਬਾ ਕਬੀਰ ਜੀ ਦਾ ਅਗਲਾ ਸਲੋਕ ਮਨਸਾ ਤੇ ਆਧਾਰਿਤ ਹੈ। ਉਹ ਕੀ ਹੈ? ਕਹਿਣ ਲੱਗੇ ਜੋਗੀ ਜਿਹੜਾ ਹੈ ਨਾ, ਕਿਉਂਕਿ ਜੀਵ ਨੂੰ ਜੋਗੀ ਆਖਿਆ ਗਿਆ, ਜੋਗੀ ਉਹ ਜਿਹੜਾ ਘਰ ਵਿੱਚ ਨਹੀਂ ਰਹਿੰਦਾ, ਘਰ ਤੋਂ ਉੱਚਾ ਉੱਠਦਾ, ਘਰ ਤੋਂ ਬਾਹਰ ਨਿਕਲਦਾ, ਜੋਗੀ ਆਪਾਂ ਉਸ ਨੂੰ ਕਹਿੰਦੇ। ਕਹਿੰਦੇ ਜੀਵ ਜੋਗੀ ਹੈ, ਉਹ ਇਸ ਘਰ ਵਿੱਚ ਨਹੀਂ ਰਹਿੰਦਾ, ਉਹਨੂੰ ਪਤਾ ਖਿੰਥਾ ਜਲ ਕੋਇਲਾ ਭਰੇ, ਉਹਨੂੰ ਪਤਾ ਹੈ ਜੇ ਮੈਂ ਇਸ ਤਨ ਨਾਲ ਪਿਆਰ ਕਰਾਂਗਾ ਇਹਦੇ ਚੁਫੇਰੇ ਅੱਗ ਹੀ ਅੱਗ ਹੈ, ਸਰੀਰ ਜੋਗੀ ਹੈ, ਜੀਵ ਜੋਗੀ ਹੈ। ਪਰ ਇੱਕ ਪਾਸੇ ਇੱਕ ਖਤਰਾ ਜ਼ਾਹਿਰ ਕੀਤਾ ਨੇ, ਉਹ ਇਹ ਕਿ ਜੋਗੀ ਜਿਹੜਾ ਹੈ ਉਹਦੇ ਹੱਥ ਵਿੱਚ ਇੱਕ ਖਪਰਾ ਹੁੰਦਾ ਹੈ, ਭਾਵ ਕੌਲਾ ਕਾਸਾ, ਜਿਹਦੇ ਵਿੱਚ ਉਹ ਆਪਣੀ ਲੋੜ ਦਾ ਭੋਜਨ ਮੰਗਣ ਜਾਂਦਾ। ਜਦੋਂ ਜੋਗੀ ਮੰਗਣ ਚੜ੍ਹਦਾ ਹੈ ਉਹਨੂੰ ਖਾਪਰ ਕਹਿੰਦੇ ਨੇ, ਖਾਪਰਾ ਵੀ ਕਹਿੰਦੇ, ਇੱਕ ਕਾਸਾ ਵੀ ਕਹਿੰਦੇ। ਉਹਦੇ ਹੱਥ ਵਿੱਚ ਉਹ ਚਿੱਪੀ ਕਾਸਾ ਖਾਪਰਾ ਇਹਦੀਆਂ ਉਹ ਵਸਤੂ ਇੱਕ ਬਰਤਨ ਹੁੰਦਾ, ਉਹ ਥਾਂ ਥਾਂ ਤੋਂ ਮੰਗਦਾ, ਆਪਣਾ ਪੇਟ ਭਰਨ ਲਈ ਘਰ ਛੱਡ ਚੁੱਕਾ ਹੁੰਦਾ, ਘਰ ਨਾਲ ਹੁੰਦਾ ਸੰਬੰਧ ਕੋਈ ਨਹੀਂ। ਪਰ ਮੰਗਦਾ ਤਾਂ ਹੈ ਨਾ। ਗੁਰੂ ਕਹਿੰਦੇ ਮੈਨੂੰ ਦਿਸਦਾ ਵੀ ਮਨ ਜਿਹੜਾ ਹੈ ਉਹ ਹੁੰਦਾ ਕਾਸਾ ਹੈ, ਇੱਥੇ ਖਿਆਲ ਦੇ ਰਹੇ, ਮਨ ਇੱਕ ਕਾਸਾ ਹੈ, ਇਹਨੂੰ ਕਹਿੰਦੇ ਨੇ ਮਨਸਾ, ਮਨ ਮੰਗਦਾ ਹੈ। ਜਿੰਨੀਆਂ ਚੀਜ਼ਾਂ ਅਸੀਂ ਦੇਖਦੇ ਹਾਂ ਨਾ ਇਹ ਮਨ ਮੰਗਦਾ ਹੈ, ਇਸੇ ਲਈ ਇਹਦਾ ਨਾਮ ਮਨਸਾ ਹੈ। ਤੇ ਜਦੋਂ ਮਨ ਵੀ ਮੰਗਣਾ ਛੱਡ ਦੇਵੇ ਉਹ ਖੱਪਰਾ ਵੀ ਟੁੱਟ ਜਾਏ, ਫੁੱਟ ਜਾਏ,
निराए नहीं कि तन दा कारी फुटे जल जाए। क्या लिखे खिंथा जल कोयला भाई खापर फूट न फूट। जेड़ा खापर है ना पागल दा खपरा हाथ में फड़िया होया पासा जिस दिन वो भी फुट जाए पाव मन दी मनसा भी खत्म हो जाए। जड़िया मन दे अंदर इच्छा ने ना जड़िया वो मंगदा फिरदा जड़िया जिन्हें जो भी नू मंगता बनाया है वो परिया। जे तू घर ही छड़ दिता है जे तू घर तो उच्चा उठे है तो फिर मंगता क्यों बने। इंदा मतलब मन अजे को चंद है। गुरु ने बार बार एवें नहीं आखे देश छोड़ परदेस सिताया पंच चंडाल नाल ग्रह ताज बन खंड जाइए चुन खाइए कंदा अज हो बेकार ना छोड़ी पापी मन मंदा। मन अजे तक खपरा बनया होया मन अजे तक कासा बनया होया इन विच इच्छा अजे तक कुछ पवन दी है अजे तक इस दी मन दियां इच्छावां नहीं खत्म हो रही है। इसलिए इनू मन दियां इच्छावां नूं कहिंदे ने मनसा मन दी आसा। ते इत्थे बाबा कबीर कहिंदे ने जिस दिन खिंथा भी जल गई ओह भलिया खिंथा ते तूं छड्ड दित्ती घर छड्ड दित्ता खिंथा जल गई अजे तक हथ विच मनसा दा कासा लई फिरना अजे मन दियां इच्छावां लई फिरना। गुरु ने आख दित्ता गुरु तेग बहादुर साहब ने आसा मनसा सगल ते अगे जागते रहे निरासा काम क्रोध जय परसे नाहन ते घट ब्रह्म निवासा। कह लगे अजे तक मनसा मन दियां इच्छावां पूरियां करन लई हाथ विच मन एक कासा फड़ के तुरिया फिरना आ हुण इह वी टुट जाए चंगी गल है। मन दा कासा टुट जाए भाव इह वी मन दियां इच्छावां आसावां वी खत्म हो जाए फिर की होएगा तन वी बल गया मन दियां इच्छावां वी मुक गईयां मुक गईयां। हुण जिहड़ा ओह जोगी बपरा सी ना ओह आपदी खेड खेड के चला गया बाकी की रह गया विभूत सोहा शरीर तो सोहा हो जाना मन दियां इच्छावां खत्म हो गईयां शरीर सोहा हो गया। ते जिहड़ा जोगी सी जिहड़ा इस परदेस विच आया सी जिंदा ए शरीर खिंथा भी जल गई सी इत्थे जिंदी मन दा कासा भी फुट गया सी उंदी इच्छावां भी खत्म हो गईयां सन उन्हें देखिया बाकी मेरे पिछे की रह गया विभूत खिंथा जल कोयला भाई खापर फूट मफूट जोगी बपरा खेलो ए है जीवन दी खेड। बाबा कबीर कहंदे ने जेड़ी रब ने खेडन लई जेड़ी चीज दी प्राप्ति लई जेड़ी खेड खेडन लई जीव नू इस परदेस विच भेजिया संसार परदेस है इत्थे विकारां दी अग है इहदे कोल हर कोई नहीं बढ़ सकदा इत्थे मनसा है ओ मंगता पण हर इक दा खत्म नहीं हुंदा कोई ना कोई मनसा लै के ही मनुख सवेर तो शाम तक दौड़िया फिरदा कितों पूरी हो जाए मन दी इच्छा कितों पूरी मेरा मन आ चाहुंदा है मेरा मन ये चाहुंदा है ओहो ही दरवाजे दरवाजे। गुरु साहब एवें नहीं कहता सुख के हेत बहुत दुख पावत सेव करत जन जन की द्वारे द्वार सुवान ज्यो डोलत नहीं सुध राम। पहले आरंभ में कहता बिरथा कहो कौन स्यों मन की मैं मन की कहानी लोगों की आखा बिरथा कहो कौन स्यों मन की लोभ ग्रस्यो दसो दिस धावत आसा लगी तन यह है मन की आसा। कह लगे जिस दिन वो जोगी वापस जाना सी ना खेड उहदी कंप्लीट होनी सी उन्हें वेख्या ਵੀ ਹੁਣ ਮਨ ਦੀਆਂ ਇੱਛਾਵਾਂ ਵੀ ਖਤਮ ਹੋ ਗਈਆਂ ਤੇ ਤਨ ਜਿਹੜਾ ਚੱਲ ਗਿਆ ਪਿੱਛੇ ਕੀ ਰਹਿ ਗਿਆ ਵਿਭੂਤ ਸਵਾ। ਉਹਨੇ ਆਖਿਆ ਬਸ ਮੇਰੀ ਖੇਡ ਪੂਰੀ ਹੋ ਗਈ
हर मनुख चला जाता है पर उन्हों ए लगा रहता भी मेरी खेड होर लंबी हो जाए होर लंबी हो जाए पर बाबा कबीर ने एक अलाख देती फैसले ना कह लगे शरीर विच तेरी रहायश एक आरजी अलर्ट होया होया कर है ते आया भी तू परदेस विच है इत्थों दे निगम बिल्कुल वक्रे ने इत्थे तां ही सुखी रहेगा जे मनसा भी खत्म करेगा तां सुखी रहेगा जे चार चफेरी जिहड़ी विकारां दी अग लगी हुई है उनदे विच जीव नूं बचा के रखेगा तागे आंच ना लाग खिंथा जल कोयला वही तागे आंच न ला कर ये जोगी उनका पेचिया होया आया है देही में साहिक है फुरमायड़ है जी देही विच जीव आए पया और दे हुक्म नाल ये शरीरा मेरिया हर तुम मैं जोत रखी तां तू जग मैं परोत पढ़ने अनंत साहब विच भी गुरु ये समझाते हैं पढ़िया
ਇਹ ਜੀਵ ਜੋਗੀ ਹੈ ਉਹਦੀ ਇੰਸਟੈਂਸ ਹੈ। ਉੱਥੇ ਮੌਤ ਵੀ ਨਹੀਂ ਜਾਂਦੀ, ਉੱਥੇ ਝੂਠ ਵੀ ਨਹੀਂ ਜਾਂਦਾ, ਉੱਥੇ ਕੁਕਰਮ ਅਤੇ ਪਾਪ ਇਹ ਸਾਰੇ ਸਰੀਰ ਵਿੱਚ ਜਿੰਨੀ ਦੇਰ ਜੀਵਨ ਹੈ ਉਨੀ ਦੇਰ ਹੀ ਨਹੀਂ। ਜਦੋਂ ਸਰੀਰ ਬੋਲਣ ਨੂੰ ਹਟ ਗਿਆ ਉਦੋਂ ਝੂਠ ਬੋਲ ਲਏਗਾ, ਜਿਸ ਦਿਨ ਸਰੀਰ ਚਲਾ ਗਿਆ ਉਸ ਦਿਨ ਕੰਮ ਕਰੋ ਕੁਝ ਵੀ ਨਹੀਂ ਹੋ ਸਕਣਾ। ਇਹ ਸਾਰਾ ਕੁਝ ਨੰਬਰ ਜਿਹੜਾ ਹੈ ਉਹ ਸਰੀਰ ਵਿੱਚ ਹੈ। ਸਤਿਗੁਰੂ ਨੇ ਇਸੇ ਲਈ ਕਹਿ ਦਿੱਤਾ ਕਿ ਇਸ ਦੇਹੀ ਮੈਂ ਪੰਚ ਚੋਰ ਵਸੈ, ਦੇਹੀ ਅੰਦਰ ਪੰਚ ਚੋਰ ਵਸ, ਦੇਹੀ ਕੰਮ ਕ੍ਰੋਧ ਲੋਭ ਮੋਹ ਹੰਕਾਰਾ ਦੇਹੀ ਵਿੱਚ ਰਹਿੰਦੇ ਨੇ। ਜਿੰਨੀ ਦੇਰ ਦੇਹੀ ਦਾ ਜੀਵਨ ਹੈ ਉਨੀ ਦੇਰ ਇਹਨਾਂ ਤੂੰ ਕਿਵੇਂ ਇਸ ਅੱਗ ਤੋਂ ਬਚਣਾ। ਵੀ ਬੇਸ਼ੱਕ ਘਰ ਤਾਂ ਜਲਣਾ ਹੀ ਜਲਣਾ, ਭਾਵ ਸਰੀਰ ਨੇ ਤਾਂ ਇਹਨਾਂ ਚੀਜ਼ਾਂ ਵਿੱਚ ਖਤਮ ਹੋਣਾ ਹੈ, ਪਰ ਤੇਰੀ ਆਤਮਾ ਇਹਦੇ ਨਾਲੋਂ ਸਰੀਰ ਨਾਲੋਂ ਉੱਚੀ ਉੱਠੇ, ਫਿਰ ਇਹਨਾਂ ਦਾ ਅਸਰ ਤੇਰੇ 'ਤੇ ਨਹੀਂ ਹੋਏਗਾ। ਉਹ ਤਾਂ ਜੋਗੀ ਦੇ ਦੇਸ਼ ਵਿੱਚੋਂ ਆਈ ਹੈ, ਕਬੀਰ ਹਮ ਰਾਮ ਕੀ ਅੰਸ, ਉਹਨੇ ਵਾਪਸ ਉੱਥੇ ਹੀ ਚਲਾ ਜਾਣਾ। ਗੁਰੂ ਨੇ ਬਾਣੀ ਵਿੱਚ ਵੀ ਇਸੇ ਲਈ ਕਹਿ ਦਿੱਤਾ, ਕਹਿਣ ਲੱਗੇ ਮੈਨੂੰ ਪਤਾ ਹੀ ਨਹੀਂ ਅੱਗੇ ਅੱਗੇ ਕਿੱਥੇ ਜਾਣਾ ਹੈ, ਕਿੱਥੋਂ, ਕਿਉਂਕਿ ਨਾ ਮੈਨੂੰ ਆਉਣ ਦਾ ਪਤਾ, ਨਾ ਮੈਨੂੰ ਜਾਣ ਦਾ ਪਤਾ। ਆਪਣੇ ਤੋਂ ਕਾਹੀ ਸੀ ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਇਹ ਤੋਂ ਚਲਤ ਪਾਇਆ। ਅਗਲੀ ਲਾਈਨ ਪੜ੍ਹੋ, ਅਗਲੀ ਕਿਛ ਖਬਰ ਨਾ ਪਾਈ, ਅਗਲੀ ਕੋਈ ਖਬਰ ਨਹੀਂ, ਕਿੱਥੋਂ ਇਹ ਜੋਗੀ ਆਇਆ, ਕਿੱਥੇ ਚਲਾ ਗਿਆ, ਸੰਸਾਰ ਦੇ ਇਸ ਪਰਦੇਸ ਵਿੱਚ ਆਇਆ ਅਤੇ ਇਸ ਸਰੀਰ ਦਾ ਘਰ ਇਹਨੂੰ ਅਲਰਟ ਹੋਇਆ। ਜਿੰਨੀ ਦੇਰ ਰਿਹਾ ਇਹ ਅੱਗ ਵਿੱਚੋਂ ਕਿਵੇਂ ਬਚਦਾ ਹੈ ਕਿਵੇਂ ਨਹੀਂ ਬਚਦਾ, ਇਹ ਇਹਦਾ ਸੁਭਾਅ ਦੇਖਿਆ ਜਾਣਾ ਹੈ, ਇਸੇ ਦਾ ਨਾ ਕਰਮ ਹੋਣਾ ਹੈ। ਅਤੇ ਜਿਸ ਦਿਨ ਸਰੀਰ ਛੱਡ ਦਿੱਤਾ ਉਸ ਦਿਨ ਜੀਵ ਵਾਪਸ ਇਉਂ ਹੀ ਚਲਾ ਗਿਆ ਕਿ ਸਰੀਰ ਵਿਭੂਤ ਰਹਿ ਗਈ, ਸੁਆਹ ਰਹਿ ਗਈ, ਜੋਗੀ ਖੇਡ ਖੇਡ ਕੇ ਚਲਾ ਗਿਆ। ਇਹਨਾਂ ਸ਼ਬਦਾਂ ਨਾਲ ਮਾਤਾ ਜੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।